ਤੇ ਬਾਕੀ ਚੌਰੀ ਕੱਚਿਆਂ ਕੋਠਿਆਂ ਵਾਲੇ ਘਰਾਂ ਚੋਂ ਆਏ ਆ। ਮਿਹਨਤ ਤੇ ਜੁਰਤ ਇੰਨੀ ਕਿ ਅੱਗੇ ਭਾਵੇਂ ਜੋ ਮਰਜ਼ੀ ਹੋਵੇ, ਕਸਮੇ ਰੱਬ ਦੀ ਆਪਣੀ ਮਿਹਨਤ ਤੇ ਜੁਰਤ ਨਾਲ ਖਲੋਤੇ ਨਜ਼ਰ ਆਵਾਂਗੇ। ਤੇ ਜਿਹੜੇ ਬੰਦੇ ਆਂਦੇ ਆ ਨਾ ਕਿ ਸਾਡੇ ਤੋਂ ਪਿੱਛੇ ਰਹਿ ਗਏ, ਉਹ ਚੱਲਿਆ ਜਿਸ ਪੁੱਤਰ ਦੇ ਸਿਰ ਤੇ ਮਾਂ ਦੀਆਂ ਦੁਆਵਾਂ ਹੋਣ ਨਾ, ਕਸਮੇ ਰੱਬ ਦੀ, ਉਸ ਪੁੱਤਰ ਤੇ ਕਦੀ ਜ਼ਵਾਲ ਆਇਆ ਹੀ ਨਹੀਂ।